عندما أشهد بسم الله الرحمن الرحيم لخمسة نطفي بها هر الوباء الحتمة المصطفى والمرتضى وابناهما والفاطمة يا مولاتي يا فاطمة وغيثني أدركني في سبيل الله بحق آسيا بنت مذاهب محسن لي زائر حسين عليه السلام اللهم صل على محمد وآل محمد. صلوات بلند آواز نال پڑھو والے ماشاءاللہ کافی سارے آپ تشریف فرماؤ جویں سلوات دے مالک سونے سونی سلوات پڑھو آل محمد دی ذات. اگر تکلیف نہ سمجھو جتنی زیادہ محبت رکھ دے نال آل محمد دے اتنی بلند سلوات پڑھو. صلی علی محمد و آل محمد. نعرہ تکبیر اللہ اکبر. اللہ دا نام بہت بلند ہے مشکل کشادہ خالق ہے. جویں خالق دا نام بلند ہے سارے بندے گونج کے اونچا نعرہ سناؤ. نعرہ تکبیر اللہ اکبر. نعرہ رسالت یا رسول اللہ. نعرہ رسالت یا رسول اللہ. نعرہ حیدری یا علی علیہ السلام. سب بولو نعرہ حیدری یا علی علیہ السلام. صلوات با جماعت بلند آواز نال پڑھو. علی کا لخت جگر محمد کا زین زندہ ہے. بغیر کسی انتظار دے نوکری شروع کر دیتی. میرے بعد میرا پیارا بھائی عزیز لیاقت ظہیر عباس لیاقت تشریف فرمائے. تھوڑا جہا ٹائم میں نوکری مکمل دیواں. اپنی نوکری دی ابتدا بابا خضر شاہ جی سرکار حسین بادشاہ دی عظمت دی ربائی تو کرن لگا. زین ملا سو علی کا لخت جگر محمد کا زین زندہ ہے. ظہیر بھائی علی کا لخت جگر محمد کا زین زندہ ہے. بطول پاک کا وہ نور عین زندہ ہے. نہ پوچھ وقت کی ان بے زبان کتابوں سے سنو آزان تو سمجھو حسین زندہ ہے. کیا بات ہے تاری زندگی دراز ہوئے. بغیر محور و مرکز زمین تو کچھ بھی نہیں. خدام صاحب توجہ میرے پاس ہے. بغیر محور و مرکز زمین تو کچھ بھی نہیں اور ولائے آل سے خالی ہے دین تو کچھ بھی نہیں. توجہ میرے پاس ہے کرنی. بغیر محور و مرکز زمین تو کچھ بھی نہیں. ولائے آل سے خالی ہے دین تو کچھ بھی نہیں. ملتانہ لیو نماز روزہ و حج و زکات و خمس و جہاد ممبر دی قسم حسین ہے تو یہ سب ہے نہیں تو کچھ بھی نہیں. اور سونی توجہ ہو گئی. مالک تم سلامت رکھے. گاڑیاں آس امید ہے مالک پوریاں فرماوے. بانیان دی صفے ماتم بچھائی مالک اپنے دربار وچ قبول فرماوے. بڑی جلدی جلدی سناواں قصیدہ حضور نو کیونکہ سفر بھی کرنے کافی سارے زاکرین تشریف فرمائیں. سائل نے سوال کیتا روٹی دے بدلے اٹھاں دی قطار ملی. یہ گلاں تہاڈے بچے جان دین. ساری گل بابا جی چھوڑ دیتی ہے. روٹی دے بدلے اٹھاں دی قطار ملی تے اکھاں بھی ملیاں. بس اتنی میری گل ہے. وہ بعد قصیدہ اکھاں ملیاں. بابا خضر شاہ جی اوہ ستر اٹھ دی قطار زرو دینار دی لدی ہوئی اپنے موڈے تے سٹ کے علی دا ملنگ ٹردا ہی ویندے تے خوش ہو کے علی بادشاہ دا قصیدہ پڑھدا ویندے. اوہ میں پڑھنے قصیدہ. سلوات پڑھو علی محمد دی ذات. آدم دے جین بچڑے تکے ڈے لج پال یا علی. جین بچڑے تکے ڈے لج پال یا علی. جین بچڑے تکے ڈے
ਮਲਾਂਗਾ ਦੇ ਵੰਦੇ ਜੀਨੀ ਬਚੜੇ ਤੂੰ ਕਿਹੜਾ ਲਜਪਾਲ ਆਏ ਕੋਈ ਸਪੀਕਰ ਠੀਕ ਕਰੋ ਸਪੀਕਰ ਸਹੀ ਨਹੀਂ ਜਿਨ ਬਚੇੜੇ ਤੁਕੇ ਡੈ ਓ ਲਜਪਾਲਿਆ ਅਲੀ ਜਿਨ ਬਚੇੜੇ ਤੁਕੇ ਕੀ ਆਖਿਆ ਲਜਪਾਲਿਆ ਅਲੀ ਸਾਰੀ ਦੁਨੀਆ ਤਸਾਂ ਕੀ ਬੇਮਿਸਾਲਿਆ ਅਲੀ ਜੀ ਓ ਭਾਈ ਜੀਨੀ ਬਚੜੇ ਤੂੰ ਕਿਹੜਾ ਲਜਪਾਲ ਯਾ ਅਲੀ ਸਾਰੀ ਦੁਨੀਆ ਤੇ ਸਖੀ ਬੇਮਿਸਾਲ ਬਾਤ ਸਮਝ ਆ ਰਹੀ ਹੈ ਨਾ ਬੋਲਸੋ ਤਾਂ ਪਤਾ ਨਹੀਂ ਸੀ ਵੀ ਤੁਹਾਨੂੰ ਗੱਲ ਦੀ ਸਮਝ ਆਉਂਦੀ ਪਈ ਹੈ ਆਪਣੇ ਸ਼ਹਿਰ ਨਾਬੀਨਾ ਉਹ ਨਾਬੀਨਾ ਤਾਂ ਨਾ ਰਿਹਾ ਨਾ ਜੀ ਉਹ ਮਲੰਗ ਸਤਰੁੜ ਦੀ ਕਤਾਰ ਲੈ ਕੇ ਆਪਣੇ ਸ਼ਹਿਰ 'ਚ ਦਾਖਿਲ ਹੋਇਆ ਚੰਦ ਬੰਦੇ ਬੁਗਜ਼ੇ ਅਲੀ ਦੀ ਅੱਗ ਦੇ ਭੁੰਨੇ ਹੋਏ ਸਾਹਮਣੇ ਆਏ ਉਹਨਾਂ ਆਖਿਆ ਐਡਾ ਸਾਹਿਬ ਤੂੰ ਤਾਂ ਉਹ ਅੰਨਾ ਨਾ ਹੂੰ ਉਹ ਜਿਹਦੀਆਂ ਅੱਖਾਂ ਕੋਈ ਨਾ ਬਾਬਾ ਜੀ ਗੱਲ ਸਮਝ ਆ ਰਹੀ ਹੈ ਨਾ ਉਹ ਜਿਹਦੀਆਂ ਅੱਖਾਂ ਕੋਈ ਨਾ ਉਸ ਆਖਿਆ ਉਹ ਹਾਂ ਅੱਖਾਂ ਕਿਦੋਂ ਲਈਆਂ ਨੀ ਇਹ ਸਤਰੁੜ ਦੀ ਕਤਾਰ ਜ਼ਰੋ ਦੀ ਨਾਰ ਦੀ ਲੱਦੀ ਹੋਈ ਇਹ ਕਿਦੋਂ ਮਿਲੀ ਆਈ ਤਾਰਫ ਕਰਾ ਕਿਹੜਾ ਸਖੀ ਮਿਲੀ ਆਈ ਉਹ ਆਦੇ ਆਓ ਮੈਂ ਦੱਸਾਂ ਬਾਤ ਹੈ ਤੁਹਾਡੀ ਜ਼ਿੰਦਗੀ ਦੇ ਨਾਲ ਹੋਵੇ ਓ ਮੰਗੋ ਬੰਜ ਰੋਟੀ ਮਿਲਦੀ ਕਤਾਰੇ ਓ ਮੰਗੋ ਬੰਜ ਰੋਟੀ ਮਿਲਦੀ ਕਤਾਰੇ ਮੇਰੀ ਨਸਲਾਂ ਦੀ ਭੁੱਖੇ ਦਿੱਤੀ ਡਾਲ ਆਲੀ ਮੇਰੀ ਨਸਲਾਂ ਦੀ ਭੁੱਖੇ ਦਿੱਤੀ ਡਾਲ ਬੜੀ ਮਿਹਰਬਾਨੀ ਜ਼ਿੰਦਗੀ ਦਰਾਜ਼ ਹੋਵੇ ਉਸ ਲਫ਼ਜ਼ਾਈ ਦਾ ਸ਼ੁਕਰੀਆ ਉਸ ਆਖਿਆ ਤੁਹਾਨੂੰ ਜਾਂ ਪਤਾ ਨਹੀਂ ਲੱਗਾ ਮੈਂ ਆਪਣੇ ਸਰਦਾਰ ਦੀ ਤਾਰੀਫ ਦੱਸਾਵਾਂ ਮੈਂ ਆਪਣੇ ਮੌਲਾ ਦਾ ਆਪਣੇ ਸਖੀ ਸਰਦਾਰ ਦਾ ਤਾਰਫ ਕਰਾਵਾਂ ਕਿਹੜਾ ਕਰੀਮ ਹੈ ਕਿਹੜਾ ਲਜਪਾਲ ਹੈ ਮੈਨੂੰ ਕਿਤਨਾ ਅਤਾ ਕੀ ਦੱਸ ਮਲੰਗ ਵੇਖੇ ਤੇ ਆਓ ਦੱਸਾਵਾਂ ਅੱਲਾ ਦਾ ਵਲੀ ਹੈ ਹਰ ਹਾਲ ਆਲੀ ਮੇਰੇ ਹਰ ਹਾਲ ਆਲੀ ਓ ਮੇਰੇ ਸਾਵਾਂ ਵਿੱਚ ਹਰ ਹਾਲ ਆਲੀ ਤੇਰੀ ਕੰਧ ਨਾਲ ਦੇਵਾ ਮੈਂ ਮਿਸਾਲ ਆਲੀ ਜ਼ਿੰਦਗੀ ਦਰਾਜ਼ ਭਾਈ ਜਾਨੇ ਹੱਥ ਸਲਾਮਤ ਹੋਵੇ ਕਿਸੇ ਕਮੀਨੇ ਦੇ ਮੁਹਤਾਜ ਨਾ ਹੋਵੇ ਤਵਜੋ ਮੇਰੇ ਪਾਸੇ ਆਓ ਮੈਂ ਦੱਸਾਵਾਂ ਆਪਣੇ ਸੋਝੀਆਂ ਸਮੇਤ ਬਜ਼ੁਰਗਾਂ ਜਵਾਨਾਂ ਦੀ ਸਮੇਤ ਆਪਣੇ ਸਰਦਾਰ ਦੀ ਤਾਰੀਫ ਕਰਨਾ ਚਾਹੁੰਦਾ ਮੇਰਾ ਮੌਲਾ ਤੂੰ ਕਿਤਨਾ ਕਰੀਮ ਹੈ ਤੇਰੀ ਔਲਾਦ ਤੇਰੇ ਬੱਚੜੇ ਕਿਤਨੇ ਕਰੀਮ ਹਨ ਅਸਾਂ ਹਰ ਵਕਤ ਕਿਆ ਖਾਹਿਸ਼ ਰੱਖਦੇ ਹਾਂ ਵੇਖੋ ਮੇਰੇ ਪਾਸੇ ਆ ਬਾਏ ਕਰੀਮ
تیرے لال یا علی او تیرے سکینے تے کریم تیرے لال یا علی دیکھ کے زندگی تکر دے مالا مال یا علی ایک قصیدہ پنجابی زبان دا ہور سن لو ان بعد تھوڑا ذکر مصائب ممبر بھائی دے حوالے اے ہائی علی سردار دی عظمت شیعہ دے پہلے امام دی نبی دے ویر دی کعبے دے گوہر دی ہن دل چند اگلا قصیدہ اسے علی بادشاہ دے پاک بابے دی عظمت دا سنا دیواں میرے خیال سپیکر ٹھیک نہیں ہے تو سمجھ گل دی نہیں آ رہی قصیدہ نگہبان رسالت نگران کعبہ محسن اسلام محسن توحید محسن انبیاء جس نو لوگ آ جو جناب عمران نے کلمہ نہیں پڑھیا بھائی مدر جی کلمہ کہندا نہیں پڑھیا جہندا نکاح پڑھیا بات سمجھ آ رہی ہے نکاح پڑھیا تے کلمہ نس پڑھیا آ تک میں دساں سرکار عمران دی عظمت کس عظمت دا مالک علی دا بابا ہے سلوات پڑھو آل محمد دی ذات اللهم صل على سيدنا ومولانا محمد اللهم صل على سيدنا ومولانا محمد اللهم صل على جگتے بیٹھے بات سمجھ آ رہی ہے مولانا محمد اللهم صل کون عمران سیدنا کس ہست دے نام عمران ہے میں سامنے چاہتا ہوں اللهم میرے پاسے علا سیدنا و مولانا محمد جند بولن نو قران اج نو اس ہستی نو عمران حاضر بولو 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 زندگی ہوے کیا بات ہے بسم اللہ جن بولن نو قران دن اس ہستی نو عمران جن بولن نو قران دن توجہ میرے پاس جوش تام ہے اگلی لائن پڑھنے عمران دن جن بولن بابا کدھر سا جی توجہ اس ہستی نو عمران تیرا پوری توجہ کون عمران قران دن اس ہستی نو عمران دن اون دی شان دسا بابا جی مالک سلامت رکھے سرکار عمران دی شان کرم سے خار کو دیکھے تو پھول بن جائے اور کہے جو بات وہ حق کا اصول بن جائے علی کے باپ کی گودی کا تم اثر دیکھو وہ ایک یتیم کو پالے رسول بن جائے اللہ اگلی عظمت سرکار عمران دی دیکھو کافر سڑے نے آ سن عمران دی شان پاک سلام آئے جندہ وچ قرآن دے نام آئے سورہ آل عمران ہے نا بھائی جان جندہ وچ قرآن دے نام اگلی بات تک غور کر رہے ہیں اللہ واسطے پاک سلام آئے جندہ وچ قرآن دے نام آئے اکو کافر یاد ہے شرم چکر اکو کافر یاد ہے شرم چکر اکو کافر یاد ہے شرم چکر جند گھر وچ بارا امام آئے اللہ کیا بات ہے بھائی سلامت رو تاری زندگی در آلو بابا جی دو شیر لمبی بات نہ ہو جاوے اگلا شعر سناوا اللهم صل علی سیدنا و مولانا محمد اللهم صل علی سیدنا و مولانا محمد اللهم صل علی سیدنا جیل ملاونا ہے بھائی کون عمران توجہ میرے پاس اللهم صل علی سیدنا
ਰੁਤਬਾ ਸਭ ਤੋਂ ਆਲਾ ਹੈ, ਤੇਰੀ ਸੋਚ ਤੂੰ ਵੀ ਉਹ ਬਾਲਾ ਹੈ। ਉਹਦਾ ਰੁਤਬਾ ਸਭ ਤੋਂ ਆਲਾ ਹੈ, ਤੇਰੀ ਸੋਚ ਤੂੰ ਵੀ ਉਹ ਬਾਲਾ ਹੈ। ਉਹਦਾ ਰੁਤਬਾ ਸਭ ਤੋਂ ਕੌਣ ਬਾਈ ਆਲਾ ਹੈ, ਤੇਰੀ ਸੋਚ ਤੂੰ ਵੀ ਉਹ ਬਾਲਾ ਹੈ। ਇਸ ਦੁਨੀਆ ਤੇ ਇੱਕ ਪੁੱਤਰ ਜਿਹਦਾ, ਇਸ ਦੁਨੀਆ ਤੇ ਇੱਕ ਪੁੱਤਰ ਜਿਹਦਾ ਹੋਵੇ ਗਾਜ਼ੀ ਅਲਮਾ ਵਾਲਾ ਹੈ। ਅੱਲਾ ਆਖਰੀ ਸ਼ੇਰ ਬਾਬਾ ਜੀ, ਜਿਹੜੇ ਸ਼ੇਰ ਮੈਂ ਹੁਣ ਪੜ੍ਹਨ ਲੱਗਾ, ਸਹੀ ਰਵਾਸ ਮੇਰੇ ਪਾਸ ਖਿਆਲ ਕਰਨਾ, ਆਵਾਜ਼ ਪਹੁੰਚਦੀ ਰਹੀ ਸੀ। ਜਿਹੜਾ ਸ਼ੇਰ ਬਾਈ ਜਦ ਮੈਂ ਹੁਣ ਪੜ੍ਹਨ ਲੱਗਾ, ਜਨਾਬ ਇਮਰਾਨ ਹੋਣ ਵਾਸਤੇ ਇਹ ਵਸਫ ਇਹ ਮਕਾਮ ਇਹ ਮਰਤਬਾ ਜ਼ਰੂਰੀ ਹੈ। ਅਗਰ ਇਹ ਸ਼ਾਨ ਇਹ ਮਕਾਮ ਹੋਵੇ ਤਾਂ ਉਸਨੂੰ ਇਮਰਾਨ ਆ ਦੇਣ। ਆ ਤਾਂ ਗੁੱਡਾ ਸਮਾਂ ਉਹ ਕਿਹੜਾ ਮਰਤਬਾ ਆ ਭਾਈ, ਅੱਲਾਹੁਮਾ ਸੱਲਿ ਅਲਾ ਸੈਯਦਨਾ, ਬਹੁਤ ਥੋੜ੍ਹਾ ਪੜ੍ਹਨਾ, ਅੱਲਾਹੁਮਾ ਸੱਲਿ ਅਲਾ, ਖਿਆਲ ਮੇਰੇ ਪਾਸੇ ਖਿਆਲ ਛੋੜ ਕੇ ਮੇਰੇ ਪਾਸੇ ਦੇਖ ਲੈ, ਉਹ ਕਿਹੜਾ ਮਕਾਮ ਹੈ, ਉਹ ਕਿਹੜਾ ਮਰਤਬਾ ਹੈ ਜਿਹੜਾ ਹੋਵੇ ਤੇ ਇਮਰਾਨ ਬਣਦੇ। ਮਮਨੂਨ ਜਿੰਦੀ ਦਾਰ ਹੋਵੇ, ਜਿੰਦੀ ਨੋ ਮਲਕਾ ਕੌਣ ਹੋਵੇ। ਇਹਨੇ ਗੱਲ ਹੈ ਨਾ, ਕਿਆ ਬਾਤ ਹੈ, ਜ਼ਿੰਦਗੀ ਦਰਾਜ਼ ਹੋਵੇ। ਬਿਸਮਿਲ੍ਲਾ ਮਮਨੂਨ ਜਿੰਦੀ ਦਾਰੈ ਨੋ ਹੋਵੇ, ਜਿੰਦੀ ਨੋ ਮਲਕਾ ਕੌਣੈ ਨੋ ਹੋਵੇ। ਜੇ ਕੋ ਕਾਫਿਰ ਛੱਡੇ ਨੇ ਗੌਰ ਨਾਲ ਸੁਣ, ਜਿੰਦੀ ਨੋ ਮਲਕਾ ਕੌਣੈ ਨੋ ਹੋਵੇ, ਮਮਨੂਨ ਜਿੰਦੀ ਦਾਰੈ ਨੋ ਹੋਵੇ, ਜਿੰਦੀ ਨੋ ਮਲਕਾ ਕੌਣੈ ਨੋ ਹੋਵੇ। ਉਹ ਕਿਵੇਂ ਕਾਫਿਰ ਹੋ ਸਕਦਾ ਹੈ, ਉਹ ਕਿਵੇਂ ਕਾਫਿਰ ਹੋ ਸਕਦਾ ਹੈ ਜਿੰਦਾ ਪੋਤ ਰੱਬਾ ਕੋ ਹੁਸੈਨ ਹੋਵੇ। ਅੱਲਾ ਮੈਂ ਊਂ ਬੀਬੀ ਦਾ, ਥੋੜ੍ਹਾ ਜਿਹਾ ਟਾਈਮ ਨੌਕਰੀ ਮੁਕੰਮਲ, ਮੈਂਬਰ ਭਾਈ ਦੇ ਹਵਾਲੇ, ਰੋਵਣ ਤੇਰੇ ਮੁਕੱਦਰ ਦੀ ਬਾਤ ਹੈ। ਅੱਖ ਜਾਣੇ 1400 ਮੀਲ ਦੀ ਥੱਕੀ ਸਹਿਣ ਜਾਣੇ, ਮੈਂ ਆਖੇ ਮੈਂ ਊਂ ਬੀਬੀ ਦਾ, ਉਹ ਖਾਬ ਸੁਣੇ ਤਾਂ ਜਿਹੜੀ ਧੁੱਪ ਤੇ ਜੀਂਦੀ ਰਹੀਏ, ਉਹ ਜਿਹਦਾ ਪੁੱਤਰ ਹਾ ਜ਼ੀਨਤ ਘਰ ਬਲ ਦੀ ਅਤੇ ਸ਼ਾਮ ਦੀ ਜ਼ੀਨਤ। ਕਿਆ ਬਾਤ ਹੈ, ਨੌਕਰ ਨੌਕਰ, ਆ ਜਿਹਦਾ ਪੁੱਤਰ ਹਾ ਜ਼ੀਨਤ ਉਹ ਘਰ ਬਲ ਦੀ ਅਤੇ ਸ਼ਾਮ ਦੀ ਜ਼ੀਨਤ। ਜਿਹੜਾ ਬੰਦਾ ਮੁਕਾਣੀ ਬਣ ਕੇ ਬੈਠੇ, ਬਾਜ਼ਾਰ ਡਿੱਠੇ ਦਰਬਾਰ ਰੁਲੀ, ਉਹ ਦਰਬਾਰ ਰੁਲੀ ਨਾ ਖਤਮ ਥਈ ਜ਼ਿੰਦਗੀ ਏ, ਉਹ ਜਦਾਂ ਧੁੱਪ ਤੂੰ ਉੱਠ ਕੇ ਉਹ ਛਾਂ ਤੇ ਆਈ ਮਾਂ ਅਸਗਰ ਦੀ ਮਰ। ਤੇਰਾ ਕੋਈ ਪੱਥਰ ਦਾ ਜਿਗਰ ਹੈ, ਦੋ ਜਾਂ ਤਿੰਨ ਮਿੰਟ ਆਲੇ ਮੁਹੰਮਦ ਦਾ ਮੁਖਤਸਰ ਜਿਹਾ ਕਾਫਲਾ, ਜਿਸ ਵੇਲੇ ਸਫ਼ਰ ਕਰਦਾ ਕਰਦਾ ਮੰਜ਼ਲ ਤਕਰੀਰ ਤੇ ਪਹੁੰਚਣਾ ਬਾਬਾ ਜੀ, ਜਨਾਬ ਫਿਜ਼ਰ ਅਵੈਦਗਰ ਦੀ ਅੱਧ ਰਾਤ ਦਾ ਟਾਈਮ ਹੋਏ, ਮੈਂ ਨਮਾਜ਼ ਤਹਜਤ ਵਾਸਤੇ ਉੱਠੀਆਂ, ਅਜੇ ਮੈਂ ਪਾਣੀ ਭਰ ਰਿਹਾ, ਮੈਂ ਵੁਜ਼ੂ ਨਹੀਂ ਕੀਤਾ, ਇਰਾਦਾ ਕੀਤਾ ਜਾਂ ਮੇਰੇ ਕੰਨਾਂ 'ਤੇ ਇੱਕ ਪਰਦਾਦਾਰ ਦੇ ਵਹਿਣਾ ਦੀ ਆਵਾਜ਼ ਆਈ ਹੈ। ਫਿਜ਼ਾ ਹੱਕਲ ਮਾਰ ਕੇ ਆਦੀ, ਮੈਂ ਪਾਣੀ ਰੱਖਿਆ, ਮੈਂ ਉਸ ਆਵਾਜ਼ ਦੇ ਪਾਸੇ ਟੁਰ ਪਈਆਂ, ਲੇਕਿਨ ਮੇਰੇ ਪਹੁੰਚਣ ਤੋਂ ਪਹਿਲੇ ਅਸਗਰ ਦੀ ਮਾਂ ਜਾਣ ਪਈ ਏ। ਫਿਜ਼ਾ ਹੱਕਲ ਮਾਰ ਕੇ ਆਦੀ, ਅਲੀ ਦੀਦੀ ਜਲਦੀ ਆ, ਉਹ ਜੰਗਲ ਭਈਆ ਬਾਂ ਨੇ ਭਰ ਜਾਈ ਮਰ ਗਈ ਈ। ਹਰ ਮਜ਼ਦੂਰ ਇੰਨਾ ਹੀ ਹੈ ਜਿਵੇਂ ਪਹਾੜ ਤੂੰ ਪਾਣੀ ਲਾਉਂਦੇ, ਕਈ ਹੱਥ ਚੁੰਮਦੀ ਏ, ਕਈ ਪੈਰ ਚੁੰਮਦੀ ਏ, ਕਈ ਸਰ ਚੁੰਮਦੀ ਏ। ਅਲੀਆ ਸੈਣ ਨੇ ਫਰਜਾਈ ਦੇ ਸਰ ਜਾ ਕੇ ਭਾਈ ਮਦਰ ਜੀ ਝੋਲੀ 'ਚ ਪਾਏ, ਚਿਹਰੇ ਤੋਂ ਧੂੜ ਸਾਫ਼ ਕਰਕੇ ਬੀਬੀ ਹੱਕਲ ਮਾਰ ਕੇ ਆਦੀ, ਰਬਾਬ ਦੁੱਖ ਆਉਂਦੇ ਹਿੰਨ ਤੇ ਢਲ ਵੇ ਦਿਲ
ਤੇ ਭਰ ਜਾਈ ਲਾ ਤਾਦਾ ਦੇ ਰੋਕਿਆ ਦੀਏ ਏਡੇ ਦੁੱਖੇ ਵੈਣ ਨਾ ਕੀਤੇ ਕਰ ਤੇਰਾ ਪੇਕਾ ਘਰ ਆ ਸੁਣ ਸੇ ਬਰਬਾਦੇ ਬੀਬੀਆ ਦੀ ਮੂਕ ਨਸਲ ਗਈ ਅਬਦੁੱਲਾ ਦੀ ਵਾਨ ਕਰ ਸਾ ਸ਼ਾਮ ਇੱਕੋ ਵੈਣ ਬਾਬਾ ਜੀ ਜਿਸ ਵੈਣ ਕਰ ਮਿਹਨਤ ਕਰ ਆਇਆ ਭਾਈ ਤੂੰ ਮਾਫੀ ਮੰਗ ਕੇ ਬੀਬੀ ਹੱਕਲ ਮਾਰ ਕੇ ਆਦੀ ਅਸਗਰ ਦੀ ਮਾਂ ਜੰਗਲ ਭਈਆ ਬਾਨੇ ਉੱਚਰ ਰੋਵਣ ਦੀ ਮੇਕੂ ਵਜ੍ਹਾ ਦਾ ਸਾ ਅੱਧ ਰਾਤ ਦਾ ਟਾਈਮ ਹੈ ਬਾਬਾ ਜੀ ਕੋਈ ਜਵਾਬ ਨਹੀਂ ਆਇਆ ਵਤ ਮੇਰੀ ਸੈਣ ਨੇ ਕਲਾਮ ਬਦਲੀ ਬੀਬੀ ਆਦੀ ਰਬਾਬ ਮੈਂ ਜਾਣਦੀ ਹਾਂ ਤੇਰਾ ਅਸਗਰ ਮੋਇਆ ਮੈਡੋ ਦੇਖ ਮੈਡਾ ਤਾਂ ਬਚਿਆ ਹੀ ਕੁਛ ਨਹੀਂ ਵਤ ਵੀ ਬਾਈ ਜਾਨ ਕੋਈ ਜਵਾਬ ਨਹੀਂ ਆਇਆ ਵਤ ਮੇਰੀ ਸੈਣ ਨੇ ਕਲਾਮ ਬਦਲੀ ਆਲੀਆ ਸੈਣ ਕਲਮਾਰ ਕੇ ਆਦੀ ਰਬਾਬ ਮੋਇਆ ਕੋ ਨਾ ਮਾਰ ਅਜਾ ਤਾਂ ਮੈਂ ਸ਼ਾਮ ਵਜਣਾ ਹੈ ਬਾਈ ਜਾਨ ਦੇ ਵੇਲੇ ਸ਼ਾਮ ਦਾ ਨਾਮ ਆਇਆ ਅਸਗਰ ਦੀ ਮਾਂ ਦੀ ਅੱਖ ਖੁੱਲੀਏ ਅਕਲ ਮਾਰ ਕੇ ਆਦੀ ਸੈਣ ਦਸਾਵਾਂ ਜੋ ਮੈਂ ਕਿਉਂ ਰੁੰਨੀ ਹਾਂ ਸੁਣ ਸੇ ਮੈਂ ਬਜ਼ੁਰਗ ਬੈਠੇ ਹੋ ਬੀਬੀ ਆਦੀ ਕਰਬਲਾ ਤੂੰ ਲੈ ਕੇ ਇਸ ਮੰਜ਼ਲ ਤਾਈਂ ਕਾਫਲਾ ਜਿੱਥੇ ਰੁਕਿਆ ਨਾ ਮੈਂ ਕੋ ਨਿੰਦਰ ਆਈਏ ਨਾ ਮੈਂ ਸੁੱਤੀਆਂ ਕਾਫਲਾ ਇਸ ਮੰਦਲ ਤੇ ਪਹੁੰਚੇ ਅੱਧ ਰਾਤ ਦਾ ਟਾਈਮ ਹੋਏ ਸੜ ਦਵਾ ਚੱਲੀਏ ਮੈਂ ਉਜੜੀ ਦੀ ਅੱਖ ਲੱਗ ਗਈਏ ਬੀਬੀ ਆਦੀ ਸਵਾਂ ਤੂੰ ਥੋੜ੍ਹੀ ਦੇਰ ਬਾਅਦ ਅਜੀਬ ਜਿਹਾ ਖਾਬ ਡਿੱਠਾ ਮਾਂ ਆਲੀ ਸਣ ਵੇਖ ਕੇ ਆਦੀ ਖਾਬ ਸੁਣਾ ਮੈਂ ਡਹਾਂ ਲਾ ਦੇਵੇਂਦਾ ਹੀ ਆ ਅਸਗਰ ਦੀ ਮਾਂ ਵੈਣ ਕਰਕੇ ਆਦੀ ਸੈਣ ਪਿਛਲੀ ਰਾਤ ਬਾਬਾ ਇਹ ਉਹ ਟਾਈਮ ਜਿਹਦਾ ਪੁੱਤਰਾਂ ਕੋ ਮਾਵਾਂ ਚਾਹ ਤੇ ਖੀਰ ਪਿਲੈਂਦੀਆਂ ਨੇ ਮੇਰੀ ਸੈਣ ਰੋ ਰੋ ਕਿਆ ਦੀਏ ਪਿਛਲੀ ਰਾਤ ਅਸਗਰ ਦਾ ਗਲਾ ਜ਼ਖਮੀ ਮੈਂ ਕੋ ਅੰਮਾ ਛੜੇਂਦਾ ਆ ਪਿਛਲੀ ਛੋਟੀ ਔਲਾਦ ਲੈ ਬੈਠ ਅਸਗਰ ਦਾ ਗਲਾ ਜ਼ਖਮੀ ਮੈਂ ਕੋ ਹਾਏ ਹੁਸੈਨ ਜੀ ਨੌਕਰ ਆ ਪਿਛਲੇ ਰਾਤ ਅਸਗਰ ਕਿਆ ਬਾਤ ਨੌਕਰ ਬਾਬਾ ਨੌਕਰ ਹੁਸੈਨ ਦੀ ਮਾਰਾ ਜੀ ਦਾ ਜਿਸ ਬੰਦੇ ਮਾਤਮ ਕਰਨੇ ਅਸਗਰ ਦਾ ਗਲਾ ਕਿਆ ਬਾਤ ਹੈ ਕਿਆ ਬਾਤ ਹੈ ਮਾਂ ਹੁਸੈਨ ਦੀ ਰਾਜੀ ਨੌਕਰਾਂ ਰੋਂਦਾ ਅਰੇ ਕਹਿੰਦੇ ਸਹਾਰੇ ਵੱਡਾ ਪੀਂਘਾ ਗੁਲੇਂਦਾ ਅਲੀ ਸੈਣ ਅਕਲ ਮਾਰ ਕੇ ਆਦੀ ਰਬਾਬ ਮੈਂ ਕੋ ਮੁਕੰਮਲ ਖਾਬ ਸੁਣਾ ਅਸਗਰ ਜਾਗੇ ਤੇਰੀ ਝੋਲੀ ਚ ਆਏ ਜਾਂ ਕੋਈ ਨਾ ਅਲੀ ਸੈਣ ਮੈਂ ਝੋਲੀ ਵਧਾਈਏ ਮੇਰੀ ਝੋਲੀ ਚ ਨਹੀਂ ਆਇਆ ਦੇਦੀ ਪਈ ਆਏ ਮੁੰਦੇ ਤੁਰ ਪਿਆ ਜਿਹਦੇ ਉਜੜੀ ਭੇਣ ਸੁੱਤੀ ਪਈ ਆਏਸ ਭੇਣ ਕੋ ਵੰਜ ਗਾਇਸ ਦੋਵੇਂ ਭੇਣ ਫਿਰਾ ਗੱਲ ਲੱਗੇ ਨਾ ਆਦੀ ਨਹੁਮਾ ਇਹ ਮੰਦਰ ਨਾ ਵੇਖਾ ਬੀਬੀ ਆਦੀ ਕਿਹੜਾ ਮੰਦਰ ਅਸਗਰ ਦੀ ਮਾਰੋ ਕਿ ਆਦੀ ਇਹ ਗੱਲ ਦੁਖੀ ਆ ਚੁਮਦੀ ਹਾਈ ਹੱਥ ਭੇਣ ਦੇ ਅਸੇ ਘਰ ਚੁੰਮ ਮੰਗਦਾ ਹਮ ਸ਼ੀਰ ਨੇ ਮਾਣੀ ਦੀਆਂ